So guys, I want to thank Carcraft guys. They have actually done tremendous amount of work. I just want to say this is a one-stop solution shop, and it feels like home every time when you are here. काम खरंच खूप चांगलं झालेलं आहे. मला जसं पाहिजे होतं तसं झालेलं आहे. ਗੱਲ ਸੱਚੀ ਅੱਖਾਂ ਕਰਦਾ ਨੀ ਟੀਸ ਮਿੱਠੀ ਏ ਮਿਲਦੇ ਆ ਲੋਕ ਦੇ ਕੇ ਫੀਸ ਮਿੱਠੀ ਏ ਤੂੰ ਜਿੰਨਾਂ ਨਾਲ ਫੋਟੋਆਂ ਖਿਚਾਉਣ ਨੂੰ ਫਿਰੇ ਕਰਦੇ ਆ ਜੱਟ ਦੀ ਰੀਸ ਮਿੱਠੀ ਏ ਵਾਕੇ ਜਮਾ ਜਿਹੜਾ ਪੀੜਾ ਤੇ ਕਤਾਰਾਂ ਵਿੱਚੋਂ ਨਹੀਂ ਆ ਹੋ ਕਾਫੀ ਉੱਤੇ ਆ ਲੱਖਾਂ ਤੇ ਹਜ਼ਾਰਾਂ ਵਿੱਚੋਂ ਨਹੀਂ ਬਿੱਲੋ ਉਹ ਤੇਰਾ ਯਾਰ ਬਿੱਲੋ ਉਹ ਤੇਰਾ Feel me like a Hellcat. ਗੱਲ ਸੱਚੀ ਅੱਖਾਂ ਕਰਦਾ ਨੀ ਟੀਸ ਮਿੱਠੀ ਏ ਮਿਲਦੇ ਆ ਲੋਕ ਦੇ ਕੇ ਫੀਸ ਮਿੱਠੀ ਏ ਤੂੰ ਜਿੰਨਾਂ ਨਾਲ ਫੋਟੋਆਂ ਖਿਚਾਉਣ ਨੂੰ ਫਿਰੇ ਕਰਦੇ ਆ ਜੱਟ ਦੀ ਰੀਸ ਮਿੱਠੀ ਏ ਵਾਕੇ ਜਮਾ ਜਿਹੜਾ ਪੀੜਾ ਤੇ ਕਤਾਰਾਂ ਵਿੱਚੋਂ ਨਹੀਂ ਆ